जिन्हों वेख लो यार मेरा ना फ्रोजन शोल्डर है फिटे मूँह थोड़े जा वाह ना खा खेत च हल जाके मोटे ते तार हल जे मेरा ना वटा दीजिए तेनों फ्रोजन शोल्डर हो जाए गुट दुखद है मोढ़े दुखद है गर्दन दुखती है मैनू जी स्पाइनल हो गया मैनू चक्कर आते हैं 25-25-30 साल के मुंडे चक्कर आई जाते लफड़ मार के जो एक्सरसाइज कर लाया ना गर्दन की नैक की मसल होन स्ट्रोंग तो कदम जिंदगी दे चक्कर नहीं आ सकता असल दे विच डॉक्टर साहब जमदे बच्चों नूं अजकल बीमारियां आ बीमारियां दा मुख कारण की मानते हो क्यों लगातार बीमारियां दे विच वाधा हो रहा है बच्चा जमदियां ना दुध पिंदियां तो उन्होंने आपकी पहला फिक्र पै जाती है भी मेरा जिहड़ा ना वापस मैं ऐन यंग लगा दुध नहीं पिंदियां पंजाब एक अणखी स्टेट है पंजाब दे कोले सब तो वड्डी जिहड़ी विरासत है वह अणख की है भुखा मर जूगा मंग के नहीं खाऊगा लेकिन इन्होंने करता शरेआम थोड़े माध्यम से कहना मेरा ख्याल नहीं कोई पॉलिटिशियन होगा हिंदुस्तान दे विच जिहड़ा किसी टाइम दिहाड़ी दे विच फीम ना खांदा होगा पंजाब दे विच वड्डी गिनती दे विच जिहड़े लोक आ इस समय वह कैंसर दे मरीज हो रहे आ कारण की मानते हो लगातार जिहड़ी कैंसर वर्गी जानलेवा बीमारी आ लगातार वाधा होने का कारण की है अगे नलका 30-40 फुट से लग जाता पानी थोड़ा जहा गंदला आता मुड़ के मिठा पानी आने लग जाता हूँ तुम 300-300 फुट पट लो पहाड़ी चेक करा लो वो इन्ना क ज़्यादा थोनू टॉक्सिन मिलेगा जिदा कोई हिसाब नहीं सो ये तंबाकू इंडस्ट्री है ये बहुत वड्डा कारण है कैंसर का 90-99% लोग जो कुर्सी तो बैठ के कंप्यूटर तो अखा थक जाते तो मुड़ के ना एक्सरसाइज करते हैं लैक ऑफ एक्सरसाइज सेडेंटरी लाइफ स्टाइल गंदगी खानी फास्ट फूड खाना पता नहीं किस हालात च बनाते हैं कितने मिधदे करते हैं चाके थोड़ा बंद पा के खा लो जी हैमबर्गर यह स्ट्रैस है इस करके बीमारियां बन दियां हार्ट अटैक का सब तो वड्डा कारण दुनिया के स्ट्रैस है मैंटल स्ट्रैस हार्ट अटैक तो आऊँगे ना मैं हार्ट अटैक तो शुरू हो गया तो जो उदो पता नहीं लगे मैं किड़े वाले शुरू हो गया ये हार्ट अटैक दे वड्डे कारण है पंजाबी विरासत USA चैनल पर जुड़े हो मैं रजिंदर सिंह सुबराज जिमें वक् वक् विषयों के उपर गलबात करते हाँ अज समाज के अंदर ज़्यादातर जिहड़ियां शरीरक बीमारियों का जिहड़ा है वाधा हो रहा है दिन ब दिन लगातार बीमारियों के वाधे दे विच लोगों की मौत का कारण असल की है इन बीमारियों का कारण की है इस विषय के उपर गलबात करने वास्ते साढ़े नाल सीनियर डॉक्टर सरदार गुरप्रीत सिंह जी जुड़े ने असं उन्होंने नाल गलबात करते हैं सब तो पहला स्वागत है जी बड़ी मेहरबानी जी थैंक यू सो मच तुसी इन्ने योग समझा मैनू कि मेरे विचार जिहड़े है दुनिया के हैल्थ वास्ते वो सुने जाणगे तुहाडे जरिए ते जे जिन्ने क योग है जिन्नी क मैनू हैल्थ की अकल हैगी है हालांकि मैं डायरेक्टर हैल्थ भी रिटायर होया मैं हाज़र हाँ जी मैं गाइड कर सकता है जिन्नी क मैनू नॉलेज हैगी है बड़ी मेहरबानी हाँ जी सवाल यही है कि असल दे विच डॉक्टर साहब जमदे बच्चों अजकल बीमारियां आ बीमारियों का मुख कारण की मानते हो क्यों लगातार बीमारियों के वाधा हो रहा है देखो जिहड़े डिवेलप्ड मुल्क ने उन्होंने उन्होंने को बच्चों वास्ते बहुत ज़्यादा प्रोविजन ने जी न्यूट्रिशन का पूरा ध्यान रखा जाता उन्होंने हर फूड स्टफ के हर एक चीज़ जी बच्चों दी जाती है वो उन्होंने सप्लीमेंट सारे पहला पा के उन्होंने रिसर्च की होंगी है भी इस एरिए जो बच्चे जमते हैं उन्होंने इस चीज़ का घाटा फ्लोराइड का घाटा उन्होंने कार्बोहाइड्रेट्स का घाटा उन्होंने विटामिन का घाटा उस हिसाब के नाल आपके जेडे बच्चों देने वाले फूड स्टफ होंगे है देखो आपां नूं सारिआं नूं पता है दुनिया जाणदी है भी माँ का दुध जिहड़ा हुंदा उदों बैटर कोई चीज़ नहीं हुंदी नवें जमे बच्चे वास्ते माँ जे उहनूं 2 साल दुध पिया देवे ना तो वह बच्चे की इम्यूनिटी भी बहुत बनती है उहदीआं जिहड़ीआं नैचुरल एबिलिटी है टू फाइट डिजीज़ जी वह माँ की इम्यूनिटी के जरिए बच्चे आउंदी है तो बच्चे दे विच फिर निक्कीआं मोटीआं जिहड़ीआं बीमारियां जिन्हां तों मदर इम्यूनाइज्ड है वह नहीं हो सकदीआं वह कवर्ड हुंदा है जिहड़े डिवेलपिंग कंट्रीज़ है खास करके हुण आपां आपदे मुल्क की गल करिए पहला ठीक है आपां कुछ डिवेलप्ड हैं कुछ अजे अंडर डिवेलप्ड हैं
ਠੀਕ ਹੈ ਜੀ। ਜੋ ਆਪਣੇ ਹਾਲਾਤ ਨੇ, ਆਪਣਾ ਜੀ ਡੀ ਪੀ ਬੜਾ ਵਧੀਆ ਸੀ, ਹੁਣ ਡਾਊਨ ਜਾ ਰਿਹਾ ਪੈਂਡੈਮਿਕ ਕਰਕੇ, ਹੋਰ ਕਾਰਨ ਨੇ, ਕਰਪਸ਼ਨ ਕਰਕੇ ਆ, ਜੋ ਵੀ ਹੈ। ਲੇਕਿਨ ਇਹਨਾਂ ਮੁਲਕਾਂ ਦੇ ਵਿੱਚ ਪਿਛਲੇ 30-35 ਸਾਲ ਤੋਂ ਆਪਣੇ ਮੁਲਕ ਦੇ ਵਿੱਚ ਵੀ ਆਇਰਨ ਦੀਆਂ ਗੋਲੀਆਂ, ਆਇਰਨ ਫੋਲਿਕ ਐਸਿਡ ਦੀਆਂ ਗੋਲੀਆਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਫ੍ਰੀ ਦਿੱਤੀਆਂ ਜਾਂਦੀਆਂ ਸੀ ਜੀ, ਤਾਂ ਕਿ ਕਮ ਸੇ ਕਮ ਉਹਨਾਂ ਨੂੰ, ਸਭ ਤੋਂ ਵੱਡਾ ਕਾਰਨ ਜਿਹੜਾ ਹੈ ਅਨੀਮੀਆ, ਖੂਨ ਦੀ ਘਾਟ, ਉਹਦੇ ਕਰਕੇ ਬੜੀਆਂ ਡੈਥਸ ਹੁੰਦੀਆਂ ਸੀਗੀਆਂ। ਅਤੇ ਬੱਚੇ ਮੈਲ ਨਰਿਸ਼ਡ ਹੁੰਦੇ ਸੀ, ਜੋ ਖਾਂਦੇ ਸੀਗੇ ਉਹ ਲੱਗਦਾ ਨਹੀਂ ਸੀ, ਐਡੇ ਐਡੇ ਢਿੱਡ, ਪਤਲੀਆਂ ਪਤਲੀਆਂ ਲੱਤਾਂ ਜੀ। ਅਤੇ ਉਹ ਜਿਹੜਾ ਸੀ ਨਾ ਦ੍ਰਿਸ਼, ਉਹਨੂੰ ਕਾਫੀ ਅਸੀਂ ਕਵਰ ਕਰ ਚੁੱਕੇ ਹਾਂ, ਕੁਛ ਜਾਗਰੂਕਤਾ ਕਰਕੇ, ਕੁਛ ਗਵਰਨਮੈਂਟਸ ਦੇ ਉਪਰਾਲਿਆਂ ਕਰਕੇ, ਵੀ ਜਿਹੜਾ ਇਹ ਸਮਝਾਇਆ ਗਿਆ ਸਕੂਲਾਂ ਦੇ ਜ਼ਰੀਏ ਵੰਡੇ ਗਏ। ਜੇ ਆਪਾਂ ਹੈਲਥ ਡਿਪਾਰਟਮੈਂਟ ਇਕੱਲੇ ਨੂੰ ਇਨਵੋਲਵ ਕਰਕੇ ਵੰਡਦੇ ਤਾਂ ਸ਼ਾਇਦ ਇੰਨਾ ਅਸਰ ਨਾ ਹੁੰਦਾ। ਅਸੀਂ ਸਕੂਲਸ, ਸਾਡੇ ਜਿਹੜੇ ਆਹ ਤੁਹਾਡੇ ਆਂਗਣਵਾੜੀ ਵਰਕਰਸ ਨੇ, ਸਾਡੀਆਂ ANM ਨੇ, ਹੈਲਥ ਡਿਪਾਰਟਮੈਂਟ ਦੀਆਂ ਟੀਚਰ, ਇਹ ਸਾਰਿਆਂ ਨੇ ਰਲ ਕੇ ਇੱਕ ਉਪਰਾਲਾ ਕਰਕੇ ਕਮ ਸੇ ਕਮ ਅਨੀਮੀਆ ਜਿਹੜਾ ਹੈ ਉਹਦੇ 'ਤੇ ਬਹੁਤ ਫਰਕ ਪਿਆ। ਇਸੇ ਤਰ੍ਹਾਂ ਪਹਿਲਾਂ ਆਪਾਂ ਮਾਤਾ ਕਹਿ ਦਿੰਦੇ ਸੀ ਵੱਡੀ ਚੇਚਕ, ਉਹਦੇ ਟੀਕੇ ਟੂਕੇ ਲਾ ਕੇ ਉਹ ਸਾਰਾ ਅਸੀਂ ਖਤਮ ਕਰਤਾ ਇੱਕ ਵਾਰੀ। ਪੋਲੀਓ ਸਾਡੇ ਤਕਰੀਬਨ ਖਤਮ ਹੈ। ਇਹ ਮਾਰੂ ਬਿਮਾਰੀਆਂ ਜਿਹੜੀਆਂ ਨੇ, ਇਹ ਬੱਚਿਆਂ ਦੀਆਂ ਬਿਮਾਰੀਆਂ। ਸਭ ਤੋਂ ਵੱਡੀ ਬੱਚਿਆਂ ਦੀ ਮਾਰੂ ਬਿਮਾਰੀ ਡਿਵੈਲਪਿੰਗ ਕੰਟਰੀਜ਼ ਦੇ ਵਿੱਚ ਹੈ ਮੈਲ ਨਿਊਟ੍ਰੀਸ਼ਨ, ਖਾਣ ਪੀਣ ਦੀਆਂ ਚੰਗੀਆਂ ਚੀਜ਼ਾਂ ਉਪਲਬਧ ਨਾ ਹੋਣੀਆਂ। ਉਹ ਉਪਲਬਧ ਕਿਵੇਂ ਹੋਣਗੀਆਂ? ਜਿੱਥੇ ਗਰੀਬ ਮੁਲਕ ਨੇ ਉੱਥੇ ਤਾਂ ਸਰਕਾਰ ਨੂੰ ਹੀ ਪ੍ਰੋਵਾਈਡ ਕਰਨਾ ਪੈਣਾ। ਦੋ ਆਪਸ਼ਨਸ ਹੁੰਦੀਆਂ, ਜਾਂ ਤੁਸੀਂ ਬੱਚੇ ਦੇ ਮਾਂ ਬਾਪ ਨੂੰ ਇੰਨਾ ਸਮਰੱਥ ਬਣਾ ਦਿਓ ਕਿ ਉਹ ਆਪਦੀ ਡੇਲੀ ਵੇਜਰ ਵੀ ਚਾਹੇ ਹੋਵੇ, ਉਹ ਆਪਦੇ ਬੱਚੇ ਦੇ ਪੌਸ਼ਟਿਕ ਖਾਣੇ ਵਾਸਤੇ ਪੈਸੇ ਲਾ ਸਕੇ, ਆਪਦੀ ਰੋਟੀ ਵੀ ਪੌਸ਼ਟਿਕ ਖਾ ਸਕੇ। ਉਹ ਤਾਂ ਮਤਲਬ ਅਜੇ ਤੱਕ ਹੋਇਆ ਨਹੀਂ, ਬਹੁਤ ਮੁਲਕਾਂ 'ਚ ਨਹੀਂ ਹੋਇਆ ਹੈਗਾ। ਕਹਿੰਦੇ ਘੁੰਮਦੇ ਮੁਲਕਾਂ ਦੇ ਵਿੱਚ ਵੀ ਮੈਲ ਨਰਿਸ਼ਮੈਂਟ ਬੜੀ ਆ ਹਲੇ ਵੀ ਬੱਚਿਆਂ ਦੀ। ਸੋ ਵੱਡਾ ਬੱਚਿਆਂ ਤੋਂ ਚੱਲੀਏ ਜੇ ਆਪਾਂ, ਸਭ ਤੋਂ ਵੱਡਾ ਕਾਰਨ ਬੱਚਿਆਂ ਦੇ ਵਿੱਚ ਡਿਜ਼ੀਜ਼ ਦਾ ਹੈ ਲੈਕ ਆਫ ਇਮਿਊਨਿਟੀ। ਬੱਚਾ ਜੰਮਦੀਆਂ ਨਾ ਦੁੱਧ ਪਿਉਂਦੀਆਂ, ਅਤੇ ਉਹਨਾਂ ਨੂੰ ਆਪਦੀ ਪਹਿਲਾਂ ਫਿਕਰ ਦੀ ਪੈ ਜਾਂਦੀ ਹੈ ਵੀ ਮੇਰਾ ਜਿਹੜਾ ਨਾ ਵਾਪਸ ਮੈਂ ਐਨ ਯੰਗ ਲੱਗਾਂ, ਦੁੱਧ ਨਹੀਂ ਪਿਉਂਦੀਆਂ ਜੀ। ਇਹ ਸਭ ਤੋਂ ਵੱਡਾ ਕਾਰਨ ਹੈ ਕਿ ਅਸੀਂ ਆਰਟੀਫਿਸ਼ਲ ਜਿਹੜੀਆਂ ਚੀਜ਼ਾਂ ਨੇ, ਸਿੰਥੈਟਿਕ ਚੀਜ਼ਾਂ ਜਿਹੜੀਆਂ ਵਾਈਟਮਸ ਵਰਗਾ, ਉਹ ਸਾਨੂੰ ਦੁੱਧ 'ਚ ਪਾ ਕੇ ਬੱਚਿਆਂ ਨੂੰ ਪਿਉਣੀਆਂ ਪੈਂਦੀਆਂ। ਮਾਵਾਂ ਬਾਹਰਲੇ ਮੁਲਕਾਂ ਦੀਆਂ ਤਾਂ 1% ਮਸਾਂ ਦੁੱਧ ਪਿਉਂਦੀਆਂ ਹੋਣਗੀਆਂ, ਬਾਕੀ ਦੁੱਧ ਪਿਉਂਦੀਆਂ ਹੀ ਨਹੀਂ। ਸਾਡੇ ਤੁਸੀਂ ਵੇਖ ਲਓ, ਇੱਥੇ 4-4 ਸਾਲ ਦੇ ਜਵਾਕ ਲਟਕੇ ਹੁੰਦੇ ਮਾਵਾਂ ਨੂੰ। ਕਿਉਂ ਲਟਕਦੇ ਆ ਉਹ? ਉਹਦੇ 'ਚ ਕੋਈ ਨਰਿਸ਼ਮੈਂਟ ਨਹੀਂ ਹੁੰਦੀ 4 ਸਾਲ ਦੇ ਦੁੱਧ 'ਚ। ਮਾਂ ਦਾ ਜਜ਼ਬਾ ਹੈ ਕਿ ਮੇਰਾ ਪੁੱਤ ਭੁੱਖਾ ਹੈ ਜਾਂ ਮੇਰੀ ਧੀ ਭੁੱਖੀ ਹੈ, ਮੇਰਾ ਬੱਚਾ ਭੁੱਖਾ ਹੈ, ਹੋਰ ਕੁਛ ਨਾ ਸਹੀ, ਪਾਣੀ ਸਹੀ, ਦੁੱਧ ਦੇ ਜ਼ਰੀਏ ਪਾਣੀ ਜਾਊ, ਥੋੜ੍ਹਾ ਬਹੁਤ ਉਹਦੇ 'ਚ ਫੂਡ ਜਾਊ, ਕਿਉਂਕਿ ਉਹਨੂੰ ਫੂਡ ਅਵੇਲੇਬਲ ਨਹੀਂ ਹੈ। ਉਹਦੀ ਹਾਲਤ ਗਰੀਬੀ ਦੀ ਇਹੋ ਜਿਹੀ ਹੈ, ਹਿੰਦੁਸਤਾਨ ਦੇ ਵਿੱਚ 70% ਤੋਂ 80% ਅੱਜ ਵੀ ਉਸ ਲੈਵਲ ਦੇ ਵਿੱਚ ਨੇ ਆਮਦਨੀ ਦੇ, ਜਿੱਥੇ ਉਹ ਆਪਦੇ ਬੱਚੇ ਦੀ ਜੇ ਪੌਸ਼ਟਿਕਤਾ ਦਾ ਧਿਆਨ ਰੱਖਦੇ ਹੈ ਤਾਂ ਫਿਰ ਉਹ 1 ਵਕਤ ਦੀ ਰੋਟੀ ਮਸਾਂ ਖਾ ਸਕਦੇ ਆ, ਸਿਰ 'ਤੇ ਛੱਤ ਨਹੀਂ ਹੋ ਸਕਦੀ ਉਹਨਾਂ ਦੇ ਜੀ। ਸੋ ਇਹ ਚੀਜ਼ਾਂ ਜਿਹੜੀਆਂ, ਇਹਦੇ ਵੱਲ ਧਿਆਨ ਦੇਣਾ ਗਵਰਨਮੈਂਟ ਦਾ ਕੰਮ ਹੈ। ਔਰ ਗਵਰਨਮੈਂਟ ਪਲੜਾ ਝਾੜ ਲੈਂਦੀ ਹੈ, ਨਵੀਆਂ ਨਵੀਆਂ ਸਕੀਮਾਂ ਕੱਢ ਦਿੰਦੀ ਹੈ। ਮਨਰੇਗਾ ਕਰਤਾ ਜੀ, ਤੁਸੀਂ ਤੁਹਾਨੂੰ ਹਫ਼ਤੇ 'ਚ 3 ਦਿਨ ਪੱਕੀ ਨੌਕਰੀ ਮਿਲੂਗੀ ਅਤੇ ਬਾਕੀ 4 ਦਿਨ ਕੀ ਕਰਿਓ? ਤੁਸੀਂ ਉਹਨੂੰ ਦਿਹਾੜੀ ਦਿਓਗੇ 3 ਦਿਨ ਅਤੇ ਬਾਕੀ 4 ਦਿਨ ਕੀ ਕਰਿਓ? ਆਟਾ ਦਾਲ ਸਕੀਮ ਬਣਾਤੀ। ਉਹ ਪੰਜਾਬ ਵਰਗੇ ਪ੍ਰਾਂਤ ਦੇ ਵਿੱਚ ਜਿੱਥੇ ਇੰਨੀ ਸਰਪਲਸ ਫੂਡ ਆਇਆ, ਅਸੀਂ ਲੋਕਾਂ ਦੇ ਢਿੱਡ ਭਰਦੇ ਹਾਂ, ਸਾਡੇ ਆਪਦੇ ਬੱਚਿਆਂ ਦੇ ਪਿੰਡਾਂ ਦੇ ਵਿੱਚ ਮਜ਼ਦੂਰ ਦੇ, ਖੇਤ ਮਜ਼ਦੂਰ ਦੇ, ਦਿਹਾੜੀਦਾਰ ਦੇ ਬੱਚਿਆਂ ਦੇ ਪੇਟ ਭਰਨ ਵਾਸਤੇ ਅਸੀਂ ਭੀਖ ਮੰਗਣੀ ਹੈ, ਅਸੀਂ ਕਾਰਡ ਬਣਵਾ ਕੇ ਲਾਈਨਾਂ 'ਚ ਖੜ ਕੇ ਹੱਥ ਅੱਡ ਕੇ ਖਿਲਾਵਾਂਗੇ? ਪੰਜਾਬ ਦਾ, ਪੰਜਾਬ ਇੱਕ ਅਣਖੀ ਸਟੇਟ ਆ, ਪੰਜਾਬ ਦੇ ਕੋਲ ਸਭ ਤੋਂ ਵੱਡੀ ਜਿਹੜੀ ਵਿਰਾਸਤ ਹੈ ਉਹ ਅਣਖ ਦੀ ਹੈ। ਭੁੱਖਾ ਮਰ ਜੂਗਾ, ਮੰਗ ਕੇ ਨਹੀਂ ਖਾਊਗਾ, ਲੇਕਿਨ ਇਹਨਾਂ ਨੇ ਕਰਤਾ। ਅੱਜ ਪੰਜਾਬ ਦਾ ਗਰੀਬ ਆਦਮੀ, ਸਣੇ ਕਿਸਾਨੀ ਵਾਲੇ, ਛੋਟਾ ਕਿਸਾਨ ਵੀ, ਉਹ ਪੀਲੇ, ਨੀਲੇ, ਹਰੇ, ਪਤਾ ਨਹੀਂ ਕਿਹੜੇ ਕਿਹੜੇ ਕਾਰਡ ਬਣਾ ਕੇ, ਔਰ ਜੇ ਚਲੋ ਕਾਰਡ ਬਣਾ ਤੇ ਔਰ ਕਾਰਡਾਂ ਦੇ ਉੱਤੇ ਤੁਸੀਂ ਉਹਨਾਂ ਨੂੰ ਪੌਸ਼ਟਿਕ ਆਹਾਰ ਦੇ ਦਿਓ ਤਾਂ ਵੀ ਚੱਲ ਜੇ ਗੱਲ। ਉਹਦੇ 'ਚ ਵੀ ਕਰਪਸ਼ਨ, ਕਰੋੜਾਂ ਦੇ ਕਰੋੜਾਂ ਰੁਪਈਏ ਜਿਹੜੇ ਆ ਉਹ ਇੱਧਰ ਉੱਧਰ ਹੋ ਜਾਂਦੇ ਆ, ਕੋਈ ਫੜਿਆ ਜਾਂਦਾ, ਕੋਈ ਨਹੀਂ ਫੜਿਆ ਜਾਂਦਾ। ਦੇਖੋ ਮਾਨਸਿਕਤਾ ਜਿਹੜੀ ਹੈ ਨਾ, ਜੇ ਸਿਹਤ ਠੀਕ ਰੱਖਣੀ ਹੈ ਤਾਂ ਆਪਾਂ ਨੂੰ ਮਾਨਸਿਕਤਾ ਨੌਨ ਕਰਪਟ ਰੱਖਣੀ ਪਊਗੀ ਉਹਨਾਂ ਬੰਦਿਆਂ ਨੂੰ ਜਿਹੜੇ ਸਰਵਿਸ ਪ੍ਰੋਵਾਈਡਰ ਨੇ, ਜਿਹੜੇ ਸਿਹਤ ਦੇ ਸਰਵਿਸ ਪ੍ਰੋਵਾਈਡਰ ਨੇ, ਜਿਹੜੇ ਸਕੂਲਾਂ 'ਚ ਪੜ੍ਹਾਉਂਦੇ ਨੇ, ਜਿਹੜੇ ਸਰਕਾਰੀ ਅਦਾਰੇ ਦੇ ਵਿੱਚ ਉਹਨਾਂ ਕੋਲ ਸਾਧਨ ਹੈ ਲੋਕਾਂ ਨੂੰ ਸਮਝਾਉਣ ਦਾ, ਠੀਕ ਹੈ ਜੀ। ਉਹ ਅਫਸੋਸ ਦੀ ਗੱਲ ਇਹ ਹੈ ਵੀ ਹਿੰਦੁਸਤਾਨ ਜਿਹੜਾ ਹੈ ਨਾ, ਹਿੰਦੁਸਤਾਨੀ ਕੀ ਗਰੀਬ ਮੁਲਕ ਦੇ ਵਿੱਚ ਸਾਰਿਆਂ 'ਚ ਜਿਹੜਾ, ਜਦੋਂ ਗਰੀਬ ਨੂੰ ਰੋਟੀ ਨਹੀਂ ਮਿਲਦੀ ਉਹ ਫਿਰ ਥੋੜ੍ਹਾ ਬਹੁਤ ਭਾਲ ਦਾ ਨਸ਼ਾ ਜਿਹਦੇ ਨਾਲ ਥਕਾਵਟ ਲੈ ਜੇ, ਉਹ ਥਕਾਵਟ ਲੈਣ ਵਾਸਤੇ ਨਸ਼ੇ ਤਾਂ ਹੁਣ ਗਾਂਹ ਦੀ ਗਾਂਹ ਨਿਕਲ ਗਏ ਆ।
ਅੱਗੇ ਕਿਸੇ ਨੇ ਮਾੜੀ ਮੋਟੀ ਜੱਟ ਨੇ ਫੀਮ ਦੇ ਦੇਣੀ ਵੀ ਲਾ ਭਾਈ ਤੂੰ ਦੂਜੇ ਚੌਥੇ ਦਿਨ ਮਾੜਾ ਜਿਹਾ ਦੇ ਦੇਣਾ ਉਹਦੇ ਨਾਲ ਉਹਦਾ ਸਰੀਰ ਮਾੜਾ ਜਿਹਾ ਕਾਇਮ ਹੁੰਦਾ ਵਾ ਠੀਕ ਸੀਗਾ ਆਉਣੀਆਂ ਦੇ ਕਾਰਡ ਬਣ ਕੇ ਅਸੀਂ ਲਈ ਜਾਂਦੇ ਸੀ ਕਹੀ ਜਾਂਦੇ ਜਿਹੜਾ ਜ਼ਿਆਦਾ ਕਰਦਾ ਸੀ ਅੱਜ ਕੱਲ੍ਹ ਤਾਂ ਫੀਮ ਨੂੰ ਇਹ ਸਮਝਦੇ ਹਾਂ ਜਿਵੇਂ ਦੁਕਾਨ ਤੋਂ ਲੱਡੂ ਚੱਕ ਕੇ ਖਾ ਲਿਆ ਕੋਈ ਵੇਖ ਲਓ ਤੁਸੀਂ ਮੈਂ ਹੁਣ ਸ਼ਰੇਆਮ ਤੁਹਾਡੇ ਮਾਧਿਅਮ ਦਾ ਕਹਿੰਦਾ ਮੇਰਾ ਖਿਆਲ ਨਹੀਂ ਕੋਈ ਪੋਲੀਟੀਸ਼ੀਅਨ ਹੋਊਗਾ ਹਿੰਦੁਸਤਾਨ ਦੇ ਵਿੱਚ ਜਿਹੜਾ ਕਿਸੇ ਟਾਈਮ ਦਿਹਾੜੀ ਦੇ ਵਿੱਚ ਫੀਮ ਨਾ ਖਾਂਦਾ ਹੋਊਗਾ ਜਾਂ ਕਿਸੇ ਕਿਸਮ ਦਾ ਨਸ਼ਾ ਨਾ ਕਰਦਾ ਹੋਊਗਾ ਕਿਉਂਕਿ ਉਹਨੇ ਕੁੱਤੇ ਭਗਾਈ ਕਰਨੀ ਹੁੰਦੀ ਹੈ ਉਹਨੇ ਸਵੇਰ ਤੋਂ ਸ਼ਾਮ ਤਾਈਂ ਭੌਂਕਣਾ ਹੁੰਦਾ ਤੁਰਿਆ ਫਿਰਦਾ ਔਰ ਨੇੜੇ ਝੂਠ ਮਾਰਨੇ ਹੁੰਦੇ ਆ ਸੋ ਉਹ ਮਾਨਸਿਕ ਤੌਰ 'ਤੇ ਵੀ ਉਹਨੂੰ ਗਿਲਟੀ ਫੀਲ ਹੁੰਦਾ ਵੀ ਯਾਰ ਮੈਂ ਹੁਣ ਇੰਨੇ ਕੁ ਝੂਠ ਮਾਰਾਂ ਤੋ ਉਹਨੂੰ ਸਾਰੇ ਨੂੰ ਕਵਰ ਕਰਨ ਵਾਸਤੇ ਕੁਛ ਨਾ ਕੁਛ ਮਾੜਾ ਮੋਟਾ ਲੈਂਦੇ ਆ ਸਾਰੇ ਜੀ। ਡਾਕਟਰ ਸਾਹਿਬ ਇੱਕ ਸਵਾਲ ਆ ਵੀ ਜੇ ਪੰਜਾਬ ਦੀ ਧਰਤੀ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ ਇਸ ਸਮੇਂ ਉਹ ਕੈਂਸਰ ਦੇ ਮਰੀਜ਼ ਹੋ ਰਹੇ ਆ, ਕਾਰਨ ਕੀ ਮੰਨਦੇ ਹੋ ਲਗਾਤਾਰ ਜਿਹੜੀ ਕੈਂਸਰ ਵਰਗੀ ਜਾਨਲੇਵਾ ਬਿਮਾਰੀ ਆ ਲਗਾਤਾਰ ਵਾਧਾ ਹੋਣ ਦਾ ਕਾਰਨ ਕੀ ਆ? ਦੇਖੋ ਪਹਿਲੀ ਗੱਲ ਤਾਂ ਪਹਿਲਾਂ ਜਦੋਂ ਕੈਂਸਰ ਹੁੰਦਾ ਸੀ ਨਾ ਰਸੌਲੀ ਕਹਿੰਦੇ ਸੀ ਅਸੀਂ ਵੀ ਰਸੌਲੀ ਹੋ ਗਈ, ਉਹ ਰਸੌਲੀ ਜਿਹੜੀ ਹੁੰਦੀ ਸੀਗੀ ਉਹ ਕਦੇ ਕਦੇ ਕਿਸੇ ਦੇ ਢਿੱਡ ਢੁੱਡਣ ਮਲ ਕੇ ਵੇਖਣਾ ਕਹਿਣਾ ਯਾਰ ਪੱਥਰ ਵਰਗੀ ਕੋਈ ਚੀਜ਼ ਆ ਤੇਰੇ ਅੰਦਰ, ਕੈਂਸਰ ਡਾਇਗਨੋਜ਼ ਨਹੀਂ ਸੀ ਹੁੰਦਾ। ਜਦੋਂ ਉਹ ਡਾਇਗਨੋਜ਼ ਹੁੰਦਾ ਸੀ ਕਿਸੇ ਇੱਕ ਅੱਧੇ ਬੰਦੇ ਦਾ ਜਿਹਦੇ ਕੋਲ ਸਹੂਲੀਅਤ ਸੀ ਹਸਪਤਾਲ 'ਚ ਜਾ ਕੇ ਡਾਇਗਨੋਜ਼ ਕਰਾਉਣ ਦੀ, ਉਦੋਂ ਤੱਕ ਉਹ ਲਾਸਟ ਸਟੇਜ 'ਤੇ ਪਹੁੰਚ ਜਾਂਦਾ ਸੀ ਤਾਂ ਬੰਦਾ ਮਰ ਜਾਂਦਾ ਸੀ ਅਗਲਾ ਕਹਿੰਦਾ ਯਾਰ ਜੋ ਮਹਾਰਾਜ ਨੂੰ ਮਨਜ਼ੂਰ ਸੀ ਹੋ ਗਿਆ। ਇੱਕ ਤਾਂ ਸਾਡੀ ਜਿਹੜੀ ਐਟੀਟਿਊਡ ਹੈ ਨਾ ਉਹ ਹੈਗੀ ਹੈ ਫੇਟਫੁਲ ਜੀ, ਕਿ ਤੇਰਾ ਭਾਣਾ ਉਹ ਭਾਣਾ ਤਾਂ ਉਹਦਾ ਵਰਤਣਾ ਹੀ ਵਰਤਣਾ, ਇਹਦੇ 'ਚ ਕੋਈ ਝੂਠ ਨਹੀਂ, ਸੱਚਾਈ ਇਹੋ ਹੀ ਆ, ਮੌਤ ਤਾਂ ਆਊਗੀ। ਪਰ ਉਹਨੇ ਇਹ ਤਾਂ ਨਹੀਂ ਕਿਹਾ ਵੀ ਤੁਸੀਂ ਉਪਰਾਲਾ ਨਾ ਕਰੋ, ਪਰ ਮਹਾਰਾਜ ਕਹਿੰਦੇ ਆ ਵੀ ਉਪਰਾਲਾ ਤਾਂ ਕਰੋ ਨਾ ਫਿਰ ਬਖਸ਼ਿਸ਼ ਵੀ ਹੁੰਦੀ ਹੈ। ਸੋ ਕੈਂਸਰ ਦਾ ਜਿਹੜਾ ਨਾ ਪੈਸਟੀਸਾਈਡਸ, ਕੈਮੀਕਲ ਫਰਟੀਲਾਈਜ਼ਰਸ, ਪਾਣੀ, ਸਾਰੀਆਂ ਫੈਕਟਰੀਆਂ ਫੁਕਟਰੀਆਂ ਦਾ ਗੰਦ ਨਹਿਰਾਂ ਦੇ ਵਿੱਚ, ਨਹਿਰਾਂ ਦਾ ਪਾਣੀ ਥੱਲੇ ਜਾਂਦਾ, ਕੁਛ ਉਹਦੇ 'ਚੋਂ ਜਿਹੜੇ ਟੋਕਸਿਨਸ ਹੁੰਦੇ ਆ ਖਤਮ ਹੋ ਜਾਂਦੇ, ਕੁਛ ਨਾਲ ਆ ਜਾਂਦੇ ਆ। ਅਸੀਂ ਨਲਕੇ ਲਾਉਣੇ ਆ, ਅੱਗੇ ਨਲਕਾ 30-40 ਫੁੱਟ 'ਤੇ ਲੱਗ ਜਾਂਦਾ ਸੀਗਾ, ਪਾਣੀ ਥੋੜ੍ਹਾ ਜਿਹਾ ਗੰਦਲਾ ਆਉਂਦਾ ਸੀ, ਮੁੜ ਕੇ ਮਿੱਠਾ ਪਾਣੀ ਆਉਣ ਲੱਗ ਜਾਂਦਾ ਸੀ। ਹੁਣ ਤੁਸੀਂ 300-300 ਫੁੱਟ ਪੱਟ ਲਓ, ਪਾਣੀ ਚੈੱਕ ਕਰਾ ਲਓ, ਉਹਦੇ ਵਿੱਚ ਇੰਨਾ ਕੁ ਜ਼ਿਆਦਾ ਤੁਹਾਨੂੰ ਟੋਕਸਿਨ ਮਿਲੂਗਾ ਜਿਹਦਾ ਕੋਈ ਹਿਸਾਬ ਨਹੀਂ। ਪੀਣ ਵਾਲਾ ਪਾਣੀ ਸਾਫ਼ ਸੁਥਰਾ ਇੱਕ ਸਭ ਤੋਂ ਵੱਡਾ ਕਾਰਨ ਹੈ, ਕਿਉਂਕਿ ਕੈਂਸਰ ਹੁੰਦਾ ਕੀ ਹੈ ਵੈਸੇ ਤੁਹਾਨੂੰ ਮੈਂ ਸਮਝਾ ਦਿਆਂ, ਕੈਂਸਰ ਕੀ ਹੈ? ਕੈਂਸਰ ਬਾਡੀ ਦੇ ਵਿੱਚ ਇੱਕ ਨੋਰਮਲ ਤੁਹਾਡੇ ਸੈੱਲ ਨੇ, ਤੁਹਾਡਾ 20-25-50 ਸਾਲ 60 ਸਾਲ ਫਰਜ਼ ਕਰ ਲਓ ਕੋਈ ਬੰਦੇ ਨੂੰ 50 ਸਾਲ 'ਤੇ ਕੈਂਸਰ ਹੁੰਦਾ, ਉਹ 50 ਸਾਲ ਤੱਕ ਜਦੋਂ ਕੈਂਸਰ ਹੋਣ ਤੋਂ ਪਹਿਲਾਂ ਤੱਕ ਉਹਦੇ ਬਾਡੀ ਦੇ ਸਾਰੇ ਸੈੱਲ ਵਧੀਆ ਕੰਮ ਕਰਦੇ, ਨੋਰਮਲ ਹੁੰਦੇ ਆ। ਲੇਕਿਨ ਜਿਹੜੀ ਉਹ ਚੀਜ਼ ਖਾਂਦਾ ਹੈ ਉਹਦੇ 'ਚੋਂ ਨਿਕਲ ਕੇ ਐਨਰਜੀ ਜਿਹੜੀ ਉਹ ਸੈੱਲਾਂ ਨੂੰ ਜਾਣੀ ਹੈ, ਆਕਸੀਜਨ ਵੀ ਸੈੱਲਾਂ ਨੂੰ ਜਾਣੀ ਹੈ, ਬਲੱਡ ਦੇ ਸਰੀਏ ਇੱਕ ਸਰਕੂਲੇਟਰੀ ਸਟ੍ਰੀਮ ਹੈ, ਸਪਲਾਈ ਸਿਸਟਮ ਹੈ। ਅਤੇ ਉਹ ਜਦੋਂ ਟੋਕਸਿਨ ਜਾਂਦੇ ਆ ਨਾ ਉਹਨਾਂ 'ਚੋਂ ਕੋਈ ਨਾ ਕੋਈ ਸੈੱਲ ਇਹੋ ਜਿਹੇ ਹੁੰਦੇ ਆ, ਕਿਉਂਕਿ ਆਪਾਂ ਵੇਖੋ ਸਕਿਨ ਹੈ ਝੜਦਾ ਰਹਿੰਦਾ ਨਵਾਂ ਆਈ ਜਾਂਦਾ, ਰਿਪਲੇਸਮੈਂਟ ਸਿਸਟਮ ਹੈ ਜੀ। ਤੋ ਰਿਪਲੇਸਮੈਂਟ ਸਿਸਟਮ 'ਚ ਕੀ ਹੁੰਦਾ ਕਿ ਸੈੱਲ ਡਿਵਾਈਡ ਕਰਦੇ ਆ, ਜਦੋਂ ਸੈੱਲ ਡਿਵਾਈਡ ਕਰਦੇ ਆ ਉਹ ਨੋਰਮਲ ਜਿਸ ਔਰਗਨ ਦੇ ਸੈੱਲ ਡਿਵਾਈਡ ਕਰਦੇ ਆ ਨੋਰਮਲ ਉਸੇ ਔਰਗਨ ਦੇ ਸੈੱਲ ਉਹੀ ਚੀਜ਼ ਪ੍ਰੋਡਿਊਸ ਕਰਦੇ ਆ, ਤਾਂ ਨੋਰਮਲ ਕਰੀ ਜਾਂਦਾ ਬੰਦਾ ਸੀ 90-100 ਸਾਲ ਦੀ ਉਮਰ ਹੁੰਦੀ ਸੀ। ਹੁਣ ਕੀ ਹੈ ਉਹ ਜਦੋਂ ਟੋਕਸਿਨ ਆਉਂਦੇ ਆ ਨਾ ਉਹ ਸੈੱਲ ਤਾਂ ਡਿਵਾਈਡ ਕਰਦਾ, ਪੈਂਕਰੀਆਸ ਦਾ ਲੈ ਲਓ ਸੈੱਲ ਡਿਵਾਈਡ ਕਰਦਾ, ਪਰ ਉਹ ਇੰਸੂਲਿਨ ਪ੍ਰੋਡਿਊਸ ਨਹੀਂ ਕਰਦਾ ਕਿਉਂਕਿ ਉਹ ਇਮੈਚੋਰ ਹੁੰਦਾ, ਇਮੈਚੋਰ ਸੈੱਲ ਹੁੰਦਾ, ਉਹਦੇ 'ਚ ਅਜੇ ਉਹ ਸ਼ਮਤਾ ਆਈ ਨਹੀਂ ਹੁੰਦੀ ਉਹ ਹਾਰਮੋਨ ਪ੍ਰੋਡਿਊਸ ਕਰਨ ਦੀ ਜਿਹੜਾ ਨੈਚੁਰਲ ਨੋਰਮਲ ਸੈੱਲ ਪ੍ਰੋਡਿਊਸ ਕਰ ਸਕਦਾ, ਉਹ ਮਲਟੀਪਲਾਈ ਐਡੀ ਛੇਤੀ ਕਰਦਾ ਤੇਜ਼ ਤੇਜ਼ ਵੀ ਉਹ ਜਵਾਨ ਹੁੰਦਾ ਹੀ ਨਹੀਂ, ਮਚੋਰ ਹੁੰਦਾ ਹੀ ਨਹੀਂ। ਫਿਰ ਉਹਨੂੰ ਖਾਣ ਨੂੰ ਚਾਹੀਦਾ, ਹੁਣ ਖਾਣ ਨੂੰ ਜਿਹੜੀ ਚੀਜ਼ ਹੋਣੀ ਉਹ ਤਾਂ ਬੋਡੀ ਦੇ ਵਿੱਚ ਹੋਣੀ ਹੈ, ਉਹ ਫਿਰ ਨੋਰਮਲ ਸੈੱਲ ਜਿਹੜੇ ਆਲੇ ਦੁਆਲੇ ਉਹਨਾਂ ਨੂੰ ਖਾਣ ਲੱਗ ਜਾਂਦਾ, ਜਦੋਂ ਉਹਨਾਂ ਨੂੰ ਖਾਣ ਲੱਗ ਜਾਂਦਾ ਉਹ ਜੋ ਪ੍ਰੋਡਿਊਸ ਕਰ ਰਹੇ ਸੀ ਉਹ ਵੀ ਘੱਟ ਜਾਂਦੀ ਹੈ। ਇਹ ਚੀਜ਼ਾਂ ਡਾਇਬਟੀਜ਼ ਦਾ ਵੀ ਕਾਰਨ ਇਹ ਬਹੁਤ ਵੱਡਾ ਹੈਗਾ, ਕੈਂਸਰ ਵੀ ਵਨ ਆਫ ਦ ਰੀਜ਼ਨਸ ਆ, ਹੋਰ ਵੀ ਨੇ, ਪਰ ਕੈਂਸਰ ਦਾ ਜਿਹੜਾ ਰੀਜ਼ਨ ਹੈ ਉਹ ਐਂਟੀਜਨਸ ਨੇ ਜਿਹੜੇ ਸਾਨੂੰ ਐਟਮੋਸਫੀਅਰ ਦੇ ਧੂੰਆਂ, ਧੂੰਆਂ ਜਿਹੜਾ ਹੈਗਾ ਇਹਦੇ ਨਾਲ ਲੰਗ ਕੈਂਸਰ ਹੁੰਦਾ, ਸਮੋਕਿੰਗ ਹੈ, ਜਿੰਨਾ ਮਰਜ਼ੀ ਡੱਬੀਆਂ ਦੇ ਉੱਤੇ ਫੋਟੋਆਂ ਛਾਪ ਲਓ ਹਟਦੇ ਹੀ ਨਹੀਂ, ਪਾਣ ਹੈ, ਜਰਦਾ ਹੈ ਜੀ, ਠੀਕ ਹੈ। ਇਹ ਚੀਜ਼ਾਂ ਜਿਹੜੀਆਂ ਇਹ ਕਿਉਂ ਖਾਂਦਾ ਗਰੀਬ? ਕਿਉਂਕਿ ਉਹਦੇ ਸਭ ਤੋਂ ਸਸਤਾ ਨਸ਼ਾ ਹੈ, ਉਹ ਕਹਿੰਦਾ ਜਦੋਂ ਹੋਊ ਵੇਖੀ ਜਾਊ, ਵੈਸੇ ਵੀ ਜੇ ਉਹ ਨਾ ਖਾਵੇ ਤਾਂ ਉਹ ਭੁੱਖਾ ਮਰ ਜਾਣਾ 50 ਸਾਲ 'ਤੇ ਉਹਨੇ, ਅਤੇ 50 ਸਾਲ 'ਤੇ ਜਰਦਾ ਖਾ ਕੇ ਵੀ ਮਰ ਜਾਂਦਾ ਉਹ ਫਿਟਲਿਸਟਿਕ ਆ, ਉਹ ਕਹਿੰਦਾ ਦਫਾ ਕਰੋ ਪਰੇ, ਅੱਛਾ 50 ਸਾਲ ਤੱਕ ਕੰਮ ਕਰਨ ਜੋਗਾ ਤਾਂ ਹੋ ਜੂੰਗਾ ਮੈਂ। ਸੋ ਇਹ ਜਿਹੜੇ ਤੰਬਾਕੂ ਇੰਡਸਟਰੀ ਹੈ ਇਹ ਬਹੁਤ ਵੱਡਾ ਕਾਰਨ ਹੈ ਕੈਂਸਰ ਦਾ। ਦੂਜਾ ਵੱਡਾ ਕਾਰਨ ਇਹ ਹੈ ਪੋਲਿਊਟੈਂਟਸ, ਕਿ ਐਟਮੋਸਫੀਅਰ ਦੇ ਵਿੱਚ, ਪਾਣੀ ਦੇ ਵਿੱਚ, ਰੋਟੀ ਦੇ ਵਿੱਚ ਮਿਕਸਚਰ, ਉਸ ਹੋਰ ਨਹੀਂ ਤਾਂ ਪੱਥਰੀ ਪਈ ਜਾਂਦੇ ਚੌਲਾਂ ਦੇ ਵਿੱਚ, ਕੋਈ ਖੰਡ 'ਚ ਪੱਥਰ ਪਈ ਜਾਂਦੇ ਆ, ਕੋਈ ਆਟਾ ਪਈ, ਕੋਈ ਸੰਘਾੜੇ ਦਾ ਆਟਾ ਪਈ ਜਾਂਦਾ, ਬੇਈਮਾਨੀ ਹੈ, ਲਾਲਚ ਹੈ। ਆਦਮੀ ਦਾ ਕਿਰਦਾਰ ਅਤੇ ਕਰੈਕਟਰ ਸਾਰੀ ਦੁਨੀਆ 'ਚ ਇੰਨਾ ਗਿਰ ਚੁੱਕਿਆ ਕਿ ਉਹਨੂੰ ਕੁਛ ਨਹੀਂ ਚਾਹੀਦਾ, ਉਹਨੂੰ ਆਪਦੇ ਵਾਸਤੇ
ਆ ਬੇਸਾਬੇ ਪੈਸੇ ਚਾਹੀਦੇ ਜਿਹੜੇ ਉਹਨੇ ਕਦੇ ਜ਼ਿੰਦਗੀ ਦੇ ਵਿੱਚ ਵਰਤਣੇ ਵੀ ਨਹੀਂ ਪਰ ਲੋਕਾਂ ਨੂੰ ਵਿਖਾਉਣ ਵਾਸਤੇ ਵੀ ਮੈਂ ਸਾਰਿਆਂ ਤੋਂ ਅਮੀਰ ਹਾਂ। ਮੈਂ ਤੁਹਾਨੂੰ ਆਪਦੇ ਹਿੰਦੁਸਤਾਨ ਦਾ ਐਗਜ਼ਾਮਪਲ ਦਿੰਦਾ। ਆਹ ਤੁਹਾਡਾ ਅੰਬਾਨੀ ਹੈ, ਇਹਨੇ 4,000 ਕਰੋੜ ਦਾ ਘਰ ਪਾਇਆ। ਕਦੇ ਸੋਚਿਆ ਬਈ ਉਹ ਇੱਕੇ ਦਿਨ ਸਾਰੇ ਕਮਰਿਆਂ 'ਚ ਸੌਂ ਸਕਦਾ, ਇੱਕੇ ਦਿਨ ਸਾਰੀਆਂ ਆਪਦੇ ਹਾਲਾਂ 'ਚ ਪਾਰਟੀਆਂ ਕਰ ਸਕਦਾ, ਜਿੰਨੇ ਬਾਥਰੂਮ ਹੈ ਕਿ ਸਾਰਿਆਂ ਦੇ ਵਿੱਚ ਬੈਠ ਕੇ ਉਹ ਆਪਦੇ ਆਪ ਨੂੰ ਰਿਲੀਵ ਕਰ ਸਕਦਾ, ਪਰਿਵਾਰ ਕਿੰਨਾ ਉਹਦਾ, ਕੀ ਲੋੜ ਪੈ ਗਈ, ਕਿਉਂ ਇੰਨਾ ਜ਼ਿਆਦਾ ਲਾਲਚ ਅਤੇ ਵਿਖਾਵਾ। ਉਹੀ 4,000 ਕਰੋੜ ਦਾ ਲੋਕਾਂ ਨੂੰ, ਗਰੀਬਾਂ ਨੂੰ ਜੇ ਉਹਨਾਂ ਨੇ ਦਿੱਤਾ ਹੁੰਦਾ ਥੋੜ੍ਹਾ ਬਹੁਤ ਕਿ ਆਹ ਲਓ ਭਾਈ ਮੈਂ ਗਰੀਬਾਂ ਵਾਸਤੇ ਘਰ ਬਣਾ ਤੇ, ਉਹ ਗਰੀਬ ਨੂੰ ਪਿਆਰ ਕਰਦੇ, ਠੀਕ ਹੈ, ਉਹ ਗਰੀਬਾਂ ਦਾ ਉਧਾਰ ਵੀ ਹੁੰਦਾ, ਉਹ ਗਰੀਬ ਸਿਹਤਮੰਦ ਵੀ ਹੁੰਦੇ, ਇਹਦਾ ਨਾਂ ਹੁੰਦਾ ਦੁਨੀਆ, ਰਹਿੰਦੀ ਦੁਨੀਆ ਤੱਕ। ਹੁਣ ਨਾਂ ਰਹੂਗਾ ਬਤੌਰ ਚੋਰ ਅਤੇ ਊਂ ਨਾਂ ਰਹਿਣਾ ਸੀ ਬਤੌਰ ਮਸੀਹਾ, ਫਰਕ ਇੰਨਾ ਹੀ ਹੈ। ਯਾਦ ਤਾਂ ਰਾਵਣ ਨੂੰ ਵੀ ਕਰਦੇ ਹਾਂ ਪਰ ਰਾਵਣ ਨੂੰ ਕਿਸੇ ਹੋਰ ਗੱਲ ਕਰਕੇ ਕਰਦੇ ਹਾਂ, ਰਾਮਚੰਦਰ ਜੀ ਨੂੰ ਕਿਸੇ ਹੋਰ ਗੱਲ ਕਰਕੇ ਕਰਦੇ ਹਾਂ। ਬੰਦਾ ਤਾਂ ਉਹ ਵੀ ਬੜਾ ਤਪੱਸਵੀ ਸੀ। ਗੱਲ ਇਹ ਹੈ ਕਿ ਜਿਹੜੀ ਤੁਹਾਡੀ ਮਹਾਰਾਜ ਕਹਿੰਦੇ ਨਾ ਨੀਅਤ ਨੂੰ ਮੁਰਾਦ ਹੁੰਦੀ ਹੈ, ਸਾਡੀ ਨੀਅਤ ਰਹੀ ਨਹੀਂ, ਸਾਡੀ ਨੀਅਤ ਦਾ ਕਿਰਦਾਰ ਇੰਨਾ ਗਿਰ ਚੁੱਕਿਆ ਕਿ ਸਾਨੂੰ ਸਾੜਾ, ਈਰਖਾ, ਦੁਆਇਸ਼, ਇੱਕ ਦੂਜੇ ਨਾਲ ਕੰਪੀਟੀਸ਼ਨ। ਉਹ ਆਸੇ ਵਾਲੀ ਗੱਲ ਕਹਿੰਦਾ ਧਰਮਰਾਜ ਨੇ ਕਿਸੇ ਨੂੰ 3 ਦਿੱਤੇ ਵੀ 3 ਭਾਈ ਤੈਨੂੰ ਮੈਂ ਦਿੱਤੇ ਵਰਦਾਨ, ਉਹ ਤਾਂ ਮੈਨੂੰ ਉਮੀਦ ਕਰਦੇ। ਦੂਜਾ ਕਹਿੰਦਾ ਵੀ ਮੇਰਾ ਗੁਆਂਢੀ ਜਿਹੜਾ ਨਾ ਉਹ ਗਰੀਬ ਹੋ ਜੇ ਜੀ, ਅਤੇ ਹੋਰ ਪਤਾ ਨਹੀਂ ਕੁਛ ਮੰਗਿਆ। ਉਹ ਜਦੋਂ ਉਹਨੇ ਮੰਗਿਆ ਉਹ ਨਾਲ ਦੇ ਘਰ 'ਚ ਵੀ ਹੋ ਗਿਆ, ਹੁਣ ਉਹਦਾ ਮੰਗ ਲਿਆ, ਦੋਵੇਂ ਮਰ ਗਏ। ਦੇਖੋ ਬੇਟਾ ਬਿਮਾਰੀਆਂ ਜਿਹੜੀਆਂ ਹੈਗੀਆਂ, ਐਕਸਰਸਾਈਜ਼, ਸੈਡੈਂਟਰੀ ਲਾਈਫ ਹੋ ਗਈ, ਕੰਪਿਊਟਰ ਦੇ ਬੈਠੇ ਕਰੀ ਜਾਂਦੇ ਆ। ਅੱਜ ਤੁਸੀਂ ਪਿਛਲੇ 1.5 ਸਾਲ ਤੋਂ ਪੈਂਡੈਮਿਕ ਦੇ ਵਿੱਚ ਕੋਈ ਬੰਦਾ ਤੁਰ ਕੇ ਦਫ਼ਤਰ ਨਹੀਂ ਜਾਂਦਾ, ਘਰੇ ਬੈਠ ਕੇ ਕੰਪਿਊਟਰ ਦੇ ਕੰਮ ਚੱਲ ਰਹੇ ਆ, ਸਾਰੀ ਬਿਜ਼ਨਸ ਘਰੇ ਬੈਠ ਕੇ ਕੁਰਸੀ 'ਤੇ ਹੋ ਰਹੀ ਹੈ। 90% ਤੋਂ 99% ਲੋਕ ਜਿਹੜੇ ਕੁਰਸੀ ਤੋਂ ਬੈਠ ਕੇ ਕੰਪਿਊਟਰ ਤੋਂ ਅੱਖਾਂ ਥੱਕ ਜਾਂਦੀਆਂ, ਉਦੋਂ ਮੁੜ ਕੇ ਨਾ ਐਕਸਰਸਾਈਜ਼ ਕਰਦੇ ਆ। ਲੈਕ ਆਫ ਐਕਸਰਸਾਈਜ਼, ਸੈਡੈਂਟਰੀ ਲਾਈਫ ਸਟਾਈਲ, ਗੰਦਗੀ ਖਾਣੀ, ਫਾਸਟ ਫੂਡ ਖਾਣਾ, ਪਤਾ ਨਹੀਂ ਕਿਸ ਹਾਲਾਤ 'ਚ ਬਣਾਉਂਦੇ ਆ, ਕਿੱਥੇ ਮਿੱਧੇ ਕਰਦੇ ਆ, ਚੱਕ ਕੇ ਤੁਹਾਨੂੰ ਬੰਦ ਦੇ ਵਿੱਚ ਪਾ ਕੇ ਦਿੰਦੇ, ਖਾ ਲਓ ਜੀ ਹੈਮਬਰਗਰ। ਇਹ ਚੀਜ਼ਾਂ ਜਿਹੜੀਆਂ ਬਹੁਤ ਵੱਡੀ ਕੰਟਰੀਬਿਊਸ਼ਨ ਆ ਪੋਲਿਊਟੈਂਟਸ ਦੀ, ਐਂਟੀਜਨਸ ਦੀ, ਜਿਹੜੇ ਸਾਨੂੰ ਨਾ ਲੋੜੀਦੇ ਆ, ਜਿਹਨਾਂ ਬਗੈਰ ਸਾਡੀ ਜ਼ਿੰਦਗੀ ਚੱਲ ਸਕਦੀ ਹੈ ਔਰ ਸਿਹਤਮੰਦ ਚੱਲ ਸਕਦੀ ਹੈ। ਉਹ ਸਾਡੀ ਸਾਡੇ ਬੱਚੇ ਖਾਂਦੇ ਹੀ ਨਹੀਂ ਕਦੇ, ਉਹ ਮਾਂ ਵਧੀਆ ਆਲੂ ਮਟਰ ਬਣਾਉਂਦੀ ਹੈ, ਉਹ ਕਹਿੰਦੇ ਮੈਂ ਤਾਂ ਬਰਗਰ ਖਾਣ ਚੱਲਿਆ। ਖਾਇਆ ਭਾਈ ਮਾਂ ਕੀ ਕਰ ਸਕਦੀ ਹੈ, ਮਾਂ ਦੇ ਗਲ 'ਚ ਗੂਠਾ ਦਿੰਦੇ। ਫੈਮਿਲੀ ਵੈਲਿਊਜ਼ ਖਤਮ ਹੋ ਗਈਆਂ, ਬਜ਼ੁਰਗਾਂ ਦੀ ਇੱਜ਼ਤ ਘੱਟ ਗਈ, ਭੈਣ ਭਰਾ ਦਾ ਪਿਆਰ ਖਤਮ ਹੋ ਗਿਆ, ਪੈਸਾ ਪ੍ਰਧਾਨ, ਭਰਾ ਭਰਾ ਦਾ ਕਤਲ ਕਰਦਾ, ਭੈਣ ਭਰਾ 'ਤੇ ਕੇਸ ਕਰਦੀ ਹੈ, ਭਰਾ ਭੈਣ 'ਤੇ ਕੇਸ ਕਰਦਾ ਪ੍ਰੋਪਰਟੀ ਪਿੱਛੇ, ਸਾਰੀ ਉਮਰ ਬੋਲਦੇ ਨਹੀਂ, ਮਨ ਮਟਾ ਰਹਿੰਦੇ ਆ। ਇਹ ਸੁਸਾਇਟੀ ਜਿੱਧਰ ਨੂੰ ਜਾ ਰਹੀ ਹੈ ਨਾ, ਇਹ ਸੁਸਾਇਟੀ ਹੁਣ ਡੂਮਸ ਡੇ ਵੱਲ ਜਾ ਰਹੀ ਹੈ, ਜੇ ਇਹਨੂੰ ਰੋਕਿਆ ਨਾ ਗਿਆ ਤਾਂ। ਉਪਰਾਲੇ ਬਹੁਤ ਹੋ ਰਹੇ ਨੇ, ਬਿਲ ਗੇਟਸ ਵਰਗੇ ਹੈ, ਹੋਰ ਬੜੇ ਬੜੇ ਵੱਡੇ ਦਾਨੀ ਨੇ ਜਿਨ੍ਹਾਂ ਨੇ ਆਪਦਾ ਪ੍ਰਾਂਤ ਛੱਡ ਕੇ ਅਫਰੀਕਾ ਨੂੰ ਤੁਰਿਆ, ਕਿਉਂਕਿ ਸਭ ਤੋਂ ਜ਼ਿਆਦਾ ਭੁੱਖਮਰੀ ਅਤੇ ਮਾੜੀ ਹਾਲਤ ਅਫਰੀਕਾ 'ਚ ਹੈ। ਔਰ ਬਜਾਏ ਉੱਧਰ ਫੋਕਸ ਕਰਨ ਦੇ ਵੀ ਸਾਰੀ ਦੁਨੀਆ ਰਲ ਕੇ ਆਪਾਂ ਉੱਧਰ ਕਰੀਏ, ਉਹ ਕਹਿੰਦਾ ਗੱਲ ਸੁਣ ਮੇਰੀ, ਇਹਦਾ ਤਾਂ ਇਹ ਤੈਨੂੰ ਪਤਾ ਚੌਲ ਕਿੱਥੇ ਰੱਖਦਾ, ਮੰਡੀ 'ਚ ਜਾ ਕੇ ਆੜ੍ਹਤੀ ਨੂੰ ਕਹਿ ਜਾਂਦੇ, ਇਹ ਤਾਂ ਸਾਲਾ ਉੱਥੇ ਰੱਖਦਾ, ਉਹ ਤਾਂ ਗੰਦ ਹੁੰਦਾ, ਮੇਰਾ ਵਧੀਆ ਹਿਸਾਬ ਹੈ, ਭਾਵੇਂ ਚੈੱਕ ਕਰ ਲਾ। ਇੱਕ ਦੂਜੇ ਨੂੰ ਥੱਲੇ ਕਰਨਾ ਆਪ ਉੱਤੇ, ਦੇਖੋ ਇਹ ਬੜੇ ਸੋਹਣੀ ਗੱਲ ਕਿਸੇ ਸ਼ਾਇਰ ਨੇ ਕਹੀ ਸੀ, ਜਦੋਂ ਮੋਦੀ ਜੀ ਨੇ ਸਰਦਾਰ ਪਟੇਲ ਦਾ ਸਭ ਤੋਂ ਉੱਚਾ ਬੁੱਤ ਬਣਾਇਆ, ਕਿੱਥੇ ਬਣਾਇਆ, ਸਰਦਾਰ ਸਰੋਵਰ ਦੇ ਕੰਢੇ, ਸਰਦਾਰ ਸਰੋਵਰ ਦਾ ਸ਼ਿਲਾਨਿਆਸ, ਨੀਂਹ ਪੱਥਰ ਕਿਹਨੇ ਰੱਖਿਆ, ਜਵਾਹਰ ਲਾਲ ਨਹਿਰੂ ਨੇ। ਇਹ ਨਹਿਰੂ ਨੂੰ ਭੰਡਦਾ ਸਾਡਾ ਪ੍ਰਧਾਨ ਮੰਤਰੀ, ਪਟੇਲ ਨੂੰ ਚੱਕ ਕੇ ਐਡਾ ਸਮਾਰਕ ਬਣਾਤਾ, ਇਹ ਨਹੀਂ ਪਤਾ ਵੀ ਜਿੱਥੇ ਤੂੰ ਸਮਾਰਕ ਬਣਾਈ ਜਾਂਦਾ ਇਹਦਾ ਸ਼ਿਲਾਨਿਆਸ ਨਹਿਰੂ ਨੇ ਕੀਤਾ। ਨੰਬਰ 1, ਨੰਬਰ 2, 4,000 ਫੁੱਟ ਉੱਚੀ ਤੂੰ ਮੂਰਤੀ ਬਣਾ ਲਾ, ਉਹਦੇ ਨਾਲ ਤਾਂ ਕੱਦ ਥੋੜ੍ਹਾ ਵੱਧ ਜੂਗਾ, ਜਾਂ ਉਹਦੀ ਉੱਚੀ ਮੂਰਤੀ ਨਾਲ ਨਹਿਰੂ ਦਾ ਕੱਦ ਘੱਟ ਜੂਗਾ, ਇਹ ਤਾਂ ਕੰਮਾਂ ਨਾਲ ਹੋਣਾ। ਸਟੇਡੀਅਮ ਜਿਉਂਦੇ ਜਾਗਦੇ ਆਪਦੇ ਨਾ ਕਰਾ ਲਓ। ਪ੍ਰਧਾਨ ਮੰਤਰੀ ਨੂੰ ਤਾਂ ਨੀਂਦ ਨਹੀਂ ਆਉਣੀ ਚਾਹੀਦੀ ਕਿ ਮੇਰੇ ਮੁਲਕ ਦਾ 1 ਬੱਚਾ ਵੀ ਭੁੱਖਾ ਪਿਆ, ਬਿਮਾਰ ਪਿਆ, ਕਰੋੜਾਂ ਕਰੋੜਾਂ ਵੈਕਸੀਨ ਲੋਕ ਫਗਾ ਵਾ ਦੁਨੀਆ 'ਚ ਵਿਖਾਉਣ ਵਾਸਤੇ ਅਸੀਂ ਬ੍ਰਾਜ਼ੀਲ ਭੇਜਤੀ, ਫਿਲਹਾਲ ਆਪਦੇ ਬੁਰਾ ਹਾਲ ਹੈ। ਠੀਕ ਹੈ, ਸਾਡਾ ਇਖਲਾਕੀ ਫਰਜ਼ ਬਣਦਾ ਹੈ ਮਦਦ ਕਰਨਾ। ਉਹ ਕਹਿੰਦਾ ਪਹਿਲਾਂ ਕਰਤਾ ਸਵਾਰ ਲੈ ਲੋਕਾਂ ਨੂੰ। ਗੁਰੂ ਨਾਨਕ ਦੇਵ ਜੀ ਨੇ 4 ਉਦਾਸੀਆਂ ਤੋਂ ਬਾਅਦ ਕਰਤਾਰਪੁਰ ਸਾਹਿਬ ਆ ਕੇ ਕਿਰਤ ਕੀਤੀ, ਨਾਮ ਜਪਿਆ, ਵੰਡ ਕੇ ਛਕਿਆ, ਲੋਕਾਂ ਨੂੰ ਇੱਕ ਪ੍ਰਥਾ ਦਿੱਤੀ, ਲੋਕਾਂ ਨੂੰ ਇੱਕ ਸੇਧ ਦਿੱਤੀ, ਅਤੇ ਉਹਨਾਂ ਨੇ ਇਹ ਜਦੋਂ ਪੁੱਛਿਆ ਵੀ
ਮਹਾਰਾਜ ਪਾਤਸ਼ਾਹ ਤੁਸੀਂ ਤਾਂ ਸਾਰੇ ਧਰਮਾਂ 'ਚ ਗੇੜਾ ਕੱਢੇ ਆਏ ਹੈ, ਉਹ ਮੱਕੇ ਤਾਂ ਹੀ ਜਾਏ ਆਏ ਹੈ, ਤੁਹਾਨੂੰ ਤਾਂ ਸਭ ਦਾ ਇਲਮ ਹੈ, ਫਿਰ ਸਾਰਿਆਂ ਤੋਂ ਚੰਗਾ ਧਰਮ ਕਿਹੜਾ? ਉਹ ਕਹਿੰਦੇ ਸਭ ਧਰਮੋਂ ਮੈਂ ਗ੍ਰਿਸਤ ਪ੍ਰਧਾਨ ਹਾਂ। ਗ੍ਰਿਸਤ ਤੁਹਾਡਾ ਆਪਦਾ ਘਰ, ਉਦੋਂ ਵੱਡਾ ਕੋਈ ਧਰਮ ਨਹੀਂ। ਜੇ ਤੁਸੀਂ ਆਪਦਾ ਗ੍ਰਿਸਤੀ ਨਹੀਂ ਚਲਾ ਸਕਦੇ ਢੰਗ ਨਾਲ ਤਾਂ ਦੁਨੀਆਂ ਨੂੰ ਕੀ ਲੈਕਚਰ ਦਿਓਗੇ? ਫਿਰ ਜੋ ਦਿਓਗੇ ਤਾਂ ਝੂਠ ਹੈ। ਜੇ ਮੈਂ ਕਿਸੇ ਨੂੰ ਲੈਕਚਰ ਦਿੰਦਾ ਵੀ ਤੂੰ ਐਂ ਕਰਿਆ ਕਰ, ਆਪਦੇ ਘਰ 'ਚ ਮੈਂ ਕਰਦਾ ਨਹੀਂ ਤਾਂ ਮੈਂ ਤਾਂ ਝੂਠਾ ਆਦਮੀ ਹਾਂ ਨਾ। ਸੋ ਇਹ ਝੂਠ ਚੱਲ ਰਿਹਾ, ਝੂਠ ਕਰਕੇ ਬਿਮਾਰੀਆਂ ਚੱਲ ਰਹੀਆਂ। ਤੁਸੀਂ ਇਹ ਵੇਖੋ, ਦਵਾਈਆਂ ਦੇ ਵਿੱਚ ਤੁਸੀਂ ਕੋਈ ਟੈਸਟ ਕਰਾ ਲਓ, ਇੱਕ ਮਿਮਸ ਆਉਂਦਾ ਹੈ, ਉਹ ਇੱਕ ਮੈਡੀਕਲ ਜਰਨਲ ਹੈ ਜਿਹਦੇ ਵਿੱਚ ਸਾਰੀਆਂ ਦਵਾਈਆਂ ਦੀ ਡਿਟੇਲ ਦਿੱਤੀ ਜਾਂਦੀ ਹੈ, ਉਹਦੇ 'ਚ ਕਿੰਨੀ ਕਿੰਨੀ ਚੀਜ਼ ਹੈ, ਕੀ ਕੀਮਤ ਹੈ, ਕਿਹੜੀ ਕਿਹੜੀ ਕੰਪਨੀ ਬਣਾਉਂਦੀ ਹੈ। ਲਓ ਤੁਸੀਂ ਉਹ ਪੜ੍ਹ ਕੇ ਵੇਖ ਲਓ, ਉਹਦੇ 'ਚ ਉਸੇ ਦਵਾਈ ਦਾ ਸਿਪਰੋਫਲੋਕਸਿਸਿਨ ਦਾ ਇੱਕ ਗੋਲੀ ਜਿਹੜੀ ਹੈ, ਇੱਕ ਪੱਤਾ 110 120 ਰੁਪਈਏ ਦਾ, ਅਤੇ ਉਹ ਜਨਰੇਟਿਕ ਜਿਹੜੀ ਜਨਰਿਕ ਹੈ ਉਹੀ ਸਿਪਰੋਫਲੋਕਸਿਸਿਨ 500 ਮਿਲੀਗ੍ਰਾਮ ਦੀ, ਉਹ 19 ਰੁਪਈਏ ਦਾ ਪੱਤਾ। ਸਰਕਾਰ ਕਿਵੇਂ ਅਲਾਓ ਕਰ ਸਕਦੀ ਹੈ ਕਿ ਇਹਦੇ ਉੱਤੇ ਕਵਰ ਚੜ੍ਹਾ ਕੇ ਅਤੇ ਇਹ ਕੰਪਨੀ ਕਰਕੇ ਆਪਦੇ ਨਾਂ ਦੇ ਤਹਿਤ ਅਤੇ ਗੁੱਡਵਿਲ ਕਰਕੇ ਇਹਨੂੰ 10 ਗੁਣਾ ਜ਼ਿਆਦਾ ਕੀਮਤ 'ਤੇ ਵੇਚ ਲਓ? ਕਿਉਂ ਅਲਾਓ ਕਰਦੇ ਆ?